गुड मॉर्निंग टू ऑल ऑफ यू। सत श्री अकाल जी सारिया नूं, किदां ठीक ठाक? सो अज साडी गुड मॉर्निंग हो रही है साडे रूम तो। सो देखो किन्नी सोहणी ग्रीनरी है ते मौसम बड़ा घेंट आ। अज सफाई चल रही है हले रूम दे, साफ सुथरा कीता चढ़ चुके। सत श्री अकाल सारिया नूं, वेलकम बैक टू आवर यूट्यूब चैनल मिस्टर एंड मिसिज बैरीपाल। सो तुहानूं दिखाई अज मॉर्निंग गड गड 8 बज गए ने। सो थले शोर हो रहा, मम्मी डैडी कर रहे हैं। सो 8 बज गए ने, आपां रेडी हाँ, मतलब रेडी नहीं है हले, आपां रेडी होना वा। तो कमरा आपां सारा साफ सुफ कर रहे हैं, सफाइया चल रही ने, ते नाल दी नाल आपां सब्जी दाल बना रहे हैं क्योंकि अज है ने रखड़ियाँ। पहला तो हैप्पी रखड़ियाँ सारिया, सारे भैन भरावां नूं रखड़ी दी बहुत बहुत मुबारक। तो चलो फिर आपां अज करांगे एक घंटे ब्लॉग की शुरुआत। चलो चलते हैं फिर दिखाने अज की कर रहे हैं। ओ मेरी मेहंदी देख लो, चलते हैं आप करते हैं एक घंटे ब्लॉग की शुरुआत, देखा अज की करा, तुम भी देखो ना। चलो इंजॉय करो ब्लॉग, चलो फिर करते हैं। पोचा लावांगे, पहला आप रोटी भी लवानी है सवेर दी, ते फिर आप रोटी ला के झाड़ू इतने ला लिया, हुण आप कंप्लीट कर लिया। तो लास्ट रूम से यह, तो हुण आप इदू बाद रोटी लाने सवेर दी मॉर्निंग रोटी, तो नाले तड़का तुड़का लाइए दाल नूं, ते दाल मैं धरती सी। तो फिर आप हुण देखते हैं किचन च जाके मिलांगे विद मिस्टर बैरीपाल जे आ गए। ठीक है, वैसे वो घट ही ब्लॉक चाहते हैं ते क्योंकि थोड़ा जिहा शाई फील करते हो, ते मेरी तो आदत पै गई हुण बोलण दी। सो आप झाड़ू ला लीए, फिर आप लेट हुंदे आ। ते चलो फिर आप झाड़ू ला के फिर आप मिलते हैं। मॉर्निंग का सीन कितना सोहना सी ना, तुसीं जब तक कोई मेरी नण दा चार ने, एक ऑस्ट्रेलिया ने, सो तीन नेगियां जिहड़ी उरे ने। सो एक आ गए ने उन्हां चों, उह तां 9 बजे आ गए सीगे जब मैं रोटी बणाउंदी सी, ते बाकियां ने आउणा वा। ते चलो फिर आपां हुण तैयार त्यूर होके फिर मिलदे हां तुहानूं। कि मैं इदां कहिंदी सी वी जिहड़ा रखड़ियां दा त्यौहार हुंदा ना, कुड़ियां लई बड़ा वधिया हुंदा। क्योंकि पुछो क्यों, क्योंकि कुड़ियां नूं किन्ने पैसे बणदे आ ना, ते मुंडियां दे लई वैसे इह त्यौहार वधिया नहीं हुंदा क्योंकि उहनां दी जेब ढिल्ली हुंदी आ। ते ओही आ, कमेंट करके दस्यो भी सारिआं नूं किन्ने किन्ने पैसे बणदे आगे। सो आपां तां वैसे किसी दे रखड़ी बणदे नहीं क्योंकि मैं ते मेरी सिस्टर मतलब दोनों भैणां हीआं सी, साडे ब्रदर नहीं हैगा। पहलां मासी दे बेटे बणदे सीगे रखड़ी, ते ओह वी कैनेडा चलिआ गिआ। सो हुण असीं बस दोनों जाणीआं, सो असीं इक दूजे दे बणदे नहीं हुंदीआं, पर ऐतकी तां मतलब ओह वी नहीं जा होणा क्योंकि भैणें हुणीआं आईआं हुंदीआं सारीआं, फिर कम्म कुम वी करना है ना, शाम नूं टाइम नहीं लगणा, ते तां करके। सो मैं ओही कहिंदी सी वी कुड़ियां लई इह तिहार तां बहुत वधिआ, ते मुंडिआं लई बहुत ठीक ठीक आ। सो कमेंट करके दस्यो कि इहनूं किहनूं किन्ने किन्ने पैसे बणदे हुंदे। मीह पैण लग गया इत्थों दी, तां वैसे घट पता लगदा हूँ, देखो बेड़ा सारा गिला हो गया, ते हुण नहीं वधिया लगदा। मीह क्यों नहीं वधिया लगदा, क्योंकि होए मैं पोचे हुणे ला के हटी हाँ। एक गल होर यार, जदों ना मैं उपर पोचा लादा उस दिन पक्का मीह आउंदा वा। अज मैं उपर लाया पोचा, अगे मैं नहीं मतलब लाउंदी हुंदी, नहीं आउंदा, अज मैं उपर लाता, अज मीह भी आ गया। ते आ गए मिस्टर बैरीपाल इतों, इतों का पता नहीं ओह आते ट्रैक्टर से। सो इतों सड़क दी आ, अज मैं तुम्हें खिड़की चो बहुत बार दिखा दिता है ना, तो अज मीह ना बारिश ना, मौसम तो घेंट हो गया भी, अज पाने वाला कपड़े कुपड़े मतलब अज आप आ गए मिस्टर बैरीपाल। तो सो यह दाणा बना छड़ के आए ने you
रहा मेरे पति भिजे पए ने गे पति बाहर पै रहा मी मी दा लो लुत पकौड़े बनावांगे फिर आपां पकौड़े अज इन्होंने पकौड़े बनाने आ गए मुछा बेचारे हले रुलदे हुए पे ने ते काम कर दिया मैं तो बस कुछ नहीं मैं मौसम का बनाया सी हाल चाल तो अपना कुछ बनाया सी कुछ मैं कपड़े कुपड़े प्रेस क्लीनिंग क्लूनिंग का बनाया सी हाँ जी चलो फिर आप चले भी नहा मैं भी जल्दी ओके फिर गाना पैण गए आप गए रेडी So this is my outfit plazo with yellow kurta so appa ready ho gaye baki thalle sare aaye hoye ne main nahon lag gayi si tan karke late ho gayi si te hun appa niche jaawange te milde haan sareyan nu tusi vi mil liyo thonu vi dikha dungi te pehla hale appa baba ji di rakhdi nahi si banni oh vi bandi hai te mr benipal hale busy honge ਅਤੇ ਆਪਾਂ ਜਾਨੂ ਥੱਲੇ ਚੱਲਦੇ ਹਾਂ ਥੱਲੇ ਜਾ ਕੇ ਦੇਖਦੇ ਹਾਂ ਕਿੱਦਾਂ ਦਾ ਮਾਹੌਲ ਆ ਵੈਸੇ ਮੈਨੂੰ ਕਿਸੇ ਮੂਹਰੇ ਵਲੋਗਿੰਗ ਕਰਨੀ ਵਧੀਆ ਨਹੀਂ ਲੱਗਦੀ ਮਤਲਬ ਸੰਗ ਜੀ ਲੱਗਦੀ ਆ ਸੋ ਆਪਾਂ ਜੇ ਆਪਣੇ ਤੋਂ ਵਲੋਗ ਬਣਿਆ ਤਾਂ ਵੀ ਠੀਕ ਆ ਜੇ ਨਾ ਬਣਿਆ ਤਾਂ ਵੀ ਸਮਝ ਲਿਓ ਅਤੇ ਦੱਸਿਓ ਮੇਰੀ ਆਊਟਲੁੱਕ ਕਿੱਦਾਂ ਦੀ ਆ ਅਤੇ ਵਾਈਟ ਸੂਟ ਪਹਿਲਾਂ ਬਾਬਾ ਜੀ ਨੂੰ ਬੰਨ੍ਹਦੀ ਰੱਖਣੀ ਅਤੇ ਫਿਰ ਆਪਾਂ ਬੰਨਾਂਗੇ ਸਾਡੇ ਦੋਨਾਂ ਟਰੈਕਟਰਾਂ ਨੂੰ ਦਿਖਾਵਾਂਗੇ ਤੁਹਾਨੂੰ ਜੀ ਅਸੀਂ ਬਾਬਾ ਜੀ ਦੇ ਰੱਖੜੀ ਬੰਨ੍ਹਤੇ ਆਹ ਵੀ ਰੱਖੜੀ ਮੈਂ ਬਾਬਾ ਜੀ ਲਈ ਲੈ ਕੇ ਆਈ ਸੀ ਬਾਕੀ ਵੀ ਵਧੀਆ ਹੋਈਆਂ ਨੇ ਆਹ ਸਾਡਾ ਪੂਜਾ ਰੂਮ ਆ ਸੋ ਆਪਾਂ ਰੱਖੜੀ ਆ ਬਾਬਾ ਜੀ ਦੇ ਬੰਨ੍ਹਤੇ ਆ ਅਤੇ ਬਾਬਾ ਜੀ ਆਸ਼ੀਰਵਾਦ ਦੇਣ ਤਾਂ ਹਮੇਸ਼ਾ ਸਾਡੇ ਨਾਲ ਰਹਿਣ ਅੰਗ ਸੰਗ ਰਹਿਣ ਪਰਮਾਤਮਾ ਕਰਕੇ ਹੀ ਆ ਸੋ ਦੱਸਿਆ ਆਹ ਰੱਖੜੀ ਸੋਹਣੀ ਲੱਗਦੀ ਆ ਸੋ ਅੱਗੇ ਤਾਂ ਮੈਂ ਹਮੇਸ਼ਾ ਬੰਨ੍ਹਦੀ ਹੁੰਦੀ ਸੀ ਮਤਲਬ ਸਵੇਰੇ ਉੱਠ ਕੇ ਸਾਜਰੇ ਪਹਿਲਾਂ ਮੱਥਾ ਟੇਕਣਾ ਪਰ ਹੁਣ ਕੰਮ ਕਰਕੇ ਥੋੜ੍ਹਾ ਜਿਹਾ ਹੋ ਜਾਂਦਾ ਅਤੇ ਪਰ ਫਿਰ ਵੀ ਆਪਾਂ ਬਾਬਾ ਜੀ ਲਈ ਟਾਈਮ ਕੱਢਿਆ ਅੱਗੇ ਮੈਂ ਭੁੱਲ ਜਾਂਦੀ ਹਾਂ ਹਮੇਸ਼ਾ ਵਿਆਹ ਤੋਂ ਬਾਅਦ ਅੱਜ ਐਤਕੀ ਬੰਨੀ ਆ ਆਪਾਂ ਅਤੇ ਗੁਰਦੁਆਰੇ ਵੀ ਹਲੇ ਬੰਨਣੀ ਸੀ ਚਲੋ ਬਾਬਾ ਜੀ ਭੁੱਲ ਚੁੱਕ ਮਾਫ਼ ਕਰਿਓ ਅਤੇ ਆਪਣੇ ਜਵਾਕਾਂ 'ਤੇ ਸਦਾ ਆਸ਼ੀਰਵਾਦ ਰੱਖਿਓ ਸੋ ਹੁਣ ਆਪਾਂ ਡੱਬਾ ਥੋੜ੍ਹਾ ਜਿਹਾ ਬਾਬਾ ਜੀ ਦਾ ਮੂੰਹ ਮਿੱਠਾ ਕਰਾ ਦਾਂਗੇ ਹਾਂਜੀ ਫਿਰ ਹੁਣ ਅਸੀਂ ਕਰਦੇ ਹਾਂ ਸਟਾਰਟ ਰੱਖੜੀਆਂ ਬੰਨ੍ਹਣੀਆਂ ਸਾਰੀ ਸਾਡੀ ਫੈਮਿਲੀ ਆ ਸੋ ਇਕੱਲਾ ਇਕੱਲਾ ਮੈਂਬਰ ਤੁਹਾਨੂੰ ਪਤਾ ਲੱਗ ਜਾਣਾ ਕੌਣ ਆ ਤਿੰਨੇ ਭੈਣਾਂ ਨੇ ਗੀਆਂ ਇਹਨਾਂ ਦੀਆਂ ਭਾਣਜੇ ਅਤੇ ਉਹਨਾਂ ਦੇ ਬੱਚੇ ਨੇ ਸਾਰੇ ਅਤੇ ਬਾਕੀ ਹੁਣ ਫੁੱਲ ਔਨ ਮਸਤੀ ਹੋਣ ਵਾਲੀ ਆ ਕੰਟੀਨਿਊ ਦਾ ਬਲੌਗ ਦੇਖਿਓ ਜ਼ਰੂਰ ਐਂਡ ਤੱਕ ਵੀਡੀਓ ਬਣ ਗਈ ਤੇਰੀ ਹੁਣ ਲੁਕੀ ਜਾਂਦਾ ਹੁਣ ਇੱਕ ਗੁਲਾਬ ਜਾਮੁਨ ਪੂਰਾ ਦੇ ਮੁੰਹ ਪਿਆ ਰਸਗੁੱਲਾ ਸੀ ਹਾਂ ਰਸਗੁੱਲਾ ਸੀਗਾ ਹੁਣ ਖਾ ਲਿਆ ਹਾਂ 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 ਹਾਂ
ਹੈਲੋ ਨੇਰਾ ਨੇਰਾ ਪੈਂਦਾ ਉਰੇ ਹੈਲੋ ਸਾਰੇ ਹੀ ਹੋਣਾ ਸੀਗਾ ਪਹਿਲੀ ਰੱਖੜੀ ਆ ਜਿਹੜੀ ਭੈਣੀ ਨੂੰ ਭੈਣ ਨੇ ਜਾਣੀ ਕਿ ਇਹ ਭੈਣ ਨੰਬਰ ਥਰਡ ਆ ਅਤੇ ਇਹਨਾਂ ਨੇ ਬੰਨ ਦਿੱਤੀ ਆ ਮਤਲਬ ਸਭ ਤੋਂ ਛੋਟੇ ਆ ਜਿਹੜੇ ਉਹਨਾਂ ਤੋਂ ਵੱਡੇ ਨੇ ਇਹ ਇਹਨਾਂ ਨੇ ਬੰਨਤੀ ਹੁਣ ਸੈਕਿੰਡ ਰੱਖੜੀ ਬੰਨੀ ਆ ਸਭ ਤੋਂ ਛੋਟੀ ਭੈਣ ਨੇ ਦੂਜੀ ਰੱਖੜੀ ਹੁਣ ਇਹ ਰੱਖੜੀ ਬੰਨੀ ਆ ਸਭ ਤੋਂ ਜਿਹੜੇ ਵੱਡੀ ਸਿਸਟਰ ਆ ਆਸਟ੍ਰੇਲੀਆ ਰਹਿੰਦੇ ਨੇ ਉਹਨਾਂ ਦੇ ਨਾਮ ਤੋਂ ਬੰਨੀ ਆ ਉਹ ਤਾਂ ਨਹੀਂ ਆ ਸਕਦੇ ਬਟ ਵੀਡੀਓ ਕਾਲ 'ਤੇ ਉਹਨਾਂ ਲਈ ਬੰਨਤੀ ਤੀਜੀ ਰੱਖੜੀ ਸੈਕਿੰਡ ਨੰਬਰ ਵਾਲੇ ਸਿਸਟਰ ਜਾਣੀ ਜਿਹੜੇ ਸਭ ਤੋਂ ਵੱਡੇ ਉਹਨਾਂ ਤੋਂ ਸੈਕਿੰਡ ਨੰਬਰ 'ਤੇ ਇਹ ਨੇਗੇ ਅਤੇ ਇਹਨਾਂ ਦੀ ਬੇਟੀ ਸਾਡੇ ਕੋਲ ਰਹਿੰਦੀ ਆ ਸੋ ਇਹ ਰੱਖੜੀ ਬੰਨਣਗੇ ਹੁਣ ਲਾਸਟ ਰੱਖੜੀ ਚੌਥੀ ਸੋ ਇਹਦੇ ਨਾਲ ਹੀ ਫਿਰ ਰੱਖੜੀਆਂ ਹੋ ਜਾਣੀਆਂ ਨੇ ਕੰਪਲੀਟ ਸੋ ਮਿਸਟਰ ਬੈਨੀਪਾਲ ਦੇ ਪੂਰੇ ਗੁੱਟ ਭਰ ਗਏ ਹਾਂ ਇੱਕ ਵਾਰੀ ਗੱਲ ਯਾਰ ਇਹਨਾਂ ਨੇ ਬੜੀ ਕਿਊਟ ਕਿਹੜੀ ਬੰਨਣੀਆਂ ਪਾਲੂ ਵਾਲੀ ਚਿੜੀ ਵਾਲੀ ਚਿੜੀ ਵਾਲੀ ਰੱਖੜੀ ਅੱਗੇ ਜਵਾਕ ਕਿੰਨੀਆਂ ਬਾਹਾਂ ਭਰ ਲੈਂਦੇ ਸੀ ਉਹ ਵੱਡੀਆਂ ਵੱਡੀਆਂ ਸਪੰਜ ਵਾਲੀਆਂ ਰੱਖੜੀਆਂ ਨਾਲ ਦਿਖਾਇਓ ਬਹੁਤ ਸੋਹਣੀਆਂ ਹਾਂ ਵਧੀਆ ਮੈਂ ਬਣਾ ਲਈਆਂ ਇੰਨੀਆਂ ਇੱਕ ਬਾਪੂ ਛੋਟੇ ਕਾਕੇ ਵਾਲੀ ਇੰਨੀਆਂ ਹੁਣ ਮੋਟੋ ਦੀ ਵਾਰੀ ਬਲੈਕ ਬਲੈਕ ਸਾਰਾ ਸਾਰਾ ਪੈਸੇ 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 ਮੋਟਿਆ ਲੈ ਲਾ ਪੈਸੇ ਓਏ ਪੈਸੇ ਆ ਗਏ ਇੱਕ ਮੈਨੂੰ ਦੇ ਦਿਓ ਹਲੇ ਆਈ ਆ ਦੇਖ ਲੈ ਮੰਨਣੀ ਮੰਟੋ ਭੱਜ ਗਿਆ ਉੱਧਰ ਵੈਸੇ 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 ਲਾਟਰੀ ਲਾਟਰੀ ਠੱਗ ਲਈਏ ਆਈ ਆ ਮੇਰਾ ਦੇਖਦੇ ਮੋਟੋ ਟਰੈਕਟਰ ਨੂੰ ਰੱਖੜੀ ਬੰਨਦੀ ਕਹਿੰਦੀ ਵੱਡਾ ਵੀਰਾ ਹੈ ਸਾਨੂੰ ਵੱਧ ਕੰਮ ਕਰਦਾ ਹੈ ਇਹ ਤਾਂ ਹੈ
ਇਹਨਾਂ ਨੇ ਪਤਾ ਨਹੀਂ ਕਿੰਨੇ ਰੁਪਏ ਦੇਣੇ ਹੁਣ ਖੜੀ ਬੰਦੇ ਸਾਰੇ ਚੌਲ ਇਹਨਾਂ ਨੇ ਵੱਢ ਕੇ ਲਿਆਉਣੇ ਆ ਸਹੀ ਗੱਲ ਹੈ ਤੈਂ ਉਡਾਉਣੇ ਨੇ ਉਹ ਮੈਂ ਮੇਰਾ ਨਾ ਉਹ ਚੱਲ ਚੱਲ ਤੇਰਾ ਨਾ ਉਹ ਹੀ ਨਹੀਂ ਲੱਗਦਾ ਹੈਗਾ ਸਾਰਿਆਂ ਨੂੰ ਬਾਅਦ ਤੂੰ ਹੀ ਉਡਾਉਣੀ ਹੈ ਵਾਹ ਵਾਨੀ ਮੀਂਹ ਪੈ ਰਿਹਾ ਅੱਜ ਮੌਸਮ ਪੂਰਾ ਔਸਮ ਨਹੀਂ ਨਹੀਂ ਇਹਦੇ ਉਰੇ ਬੰਦੇ ਇੱਥੇ ਬੰਨੀ ਨਹੀਂ ਇਹਦੇ ਪਹਿਲਾਂ ਆਹ ਦੇਖ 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 ਇਹਦੇ ਵਿੱਚ ਇਹ ਸਾਡਾ ਛੋਟਾ ਪੁੱਤਰ ਛੋਟਾ ਪੁੱਤਰ ਇਹਦੇ ਵਿੱਚ 'ਚ ਕੱਢ ਲਈ ਵਿੱਚ 'ਚ ਵਿੱਚ 'ਚ ਹਾਂ ਹਾਂ ਉਹ ਇੱਥੇ ਉਰੇ ਗਲੀ ਹੈ ਇਹਦੇ ਵਿੱਚ 'ਚ ਕੱਢ ਦੇ ਹਾਂ ਫਿਰ ਇੱਥੇ ਲੈਂਦੇ ਨੇ ਕੰਪਨੀ ਉਹ ਪੈਣ ਰਹਿ ਮੇਰੀ ਰਾਧੇ ਰੋਜ਼ੀ ਦੇ ਬੰਨੋ ਰੱਖਣੀ ਰੋਜ਼ੀ ਦੇ ਬੰਨੋ ਰੱਖਣੀ ਰੋਜ਼ੀ ਤਾਜ਼ੇ ਸੱਤੇ ਦੇ ਅੱਖਾਂ ਦੇਖੀ ਅੱਖਾਂ ਅੱਖਾਂ ਦੇਖੀ ਮੁੰਡਾ ਰੱਖੜੀ ਪੈਣੇ ਅੱਗੇ ਪੈਣੇ ਬੰਦੀ ਸੀ ਪਹਿਲਾਂ ਵੀ ਪੈਣੇ ਦੀ ਬੰਦੀ ਹੋ ਜਾਣੇ ਤਿੰਨ ਚਾਰ ਆਹ ਇਹਦੀ ਬੰਦੀ ਹੋ ਜਾਣੇ ਹਜੇ ਤੱਕ ਕਈ ਸਾਲ ਦੀਆਂ ਜਿਲ੍ਹਾ ਲਕਸ਼ਮੀ ਹੋ ਗਈ ਦਿਆਲ ਸ਼ੁਕਰਾ ਦੇਤੀ ਲਓ ਜੀ ਹੁਣ ਹੋ ਗਿਆ ਲੰਚ ਟਾਈਮ ਲੰਚ ਦੀ ਤਿਆਰੀ ਕੀ ਬਣਾਇਆ ਮੈਂ ਕਿਹਾ ਫੋਟੋ ਵੜ ਜਿਹਾ ਪਿਆ ਹੈਲਪ ਕਰਾਵਾਂ ਫਿਰ ਮੈਂ ਮੇਰੀ ਹੈਲਪ ਪਹਿਲਾਂ ਇਹਨਾਂ ਨੇ ਕਰਾ ਦਿੱਤੀ ਮੇਰੇ ਬੰਦੇ ਵਿੱਚ ਗੁੰਦੀ ਪਵਾ ਦਿੱਤੀ ਮੇਰਾ ਸੈਲੂਨ ਕਰਾਤਾ ਬਾਕੀ ਮੇਰੀ ਹੈਲਪ ਹੋ ਗਈ ਥੈਂਕ ਯੂ ਸੋ ਮਚ ਮੈਂ ਗਾਣਾ ਵੀ ਬਣਾਇਆ ਵਾ ਜੇ ਤੂੰ ਨਾ ਜੰਮਦਾ ਕੀ ਪ੍ਰਾਉਣਾ ਬਣਾਉਂਦੀ ਅੱਛਾ ਹੁਣ ਨੂੰ ਤੂੰ ਕਿਸੇ ਤੋਂ ਚਿੱਤਰ ਖਾਂਦੀ ਮੋਟੋ ਦੀ ਰੋਟੀ ਗੋਲ ਦਾਲ ਕੋ ਲੱਗ ਗਿਆ ਹੈ ਤੜਕਾ ਤੜਕਾ ਔਰ ਦੋ ਬੰਦੋਂ ਨੇ ਖਾਣਾ ਖਾ ਲਿਆ ਹੈ ਬਾਕੀ ਚੱਲ ਰਿਹਾ ਰੌਣਕ ਮੇਲਾ ਚੀਜ਼ਾਂ ਦੀ ਬੋਲੋ ਫਲੌੜੀ ਉਹ ਦੇਖੇ ਨੇ ਕਿਵੇਂ ਬਾਹਾਂ ਭਰ ਲੀਆਂ ਟਿਲ ਟਿਲ ਫਾਈਨਲੀ ਤੁਸੀਂ ਇੱਦੂ ਪਹਿਲਾਂ ਵਾਲੀ ਕਲਿੱਪ ਦੇਖ ਲਈ ਉਹ ਜਿਸ ਮੈਂ ਖਾਣਾ ਬਣਾਉਂਦੀ ਸੀ ਲੰਚ ਤਿਆਰ ਕਰਦੀ ਸੀ ਸੋ ਅਸੀਂ ਲੰਚ ਸਾਰਿਆਂ ਨੂੰ ਖਵਾ ਦਿੱਤਾ ਅਤੇ ਆਪਾਂ ਫਰੀ ਹੋ ਗਏ ਸੀ ਆਪਣੇ ਕੰਮ ਤੋਂ 4 ਵਜੇ ਫਿਰ ਮੈਂ ਥੋੜ੍ਹਾ ਜਿਹਾ ਚਿਰ ਆਰਾਮ ਕਰਿਆ ਕਿਉਂਕਿ ਮੇਰੀ ਢੂਹੀ ਬਹੁਤ ਦੁਖਣ ਲੱਗ ਗਈ ਸੀਗੀ ਖੜੀ ਦੀ ਸੋ ਥੋੜ੍ਹਾ ਜਿਹਾ ਚਿਰ ਆਰਾਮ ਕਰਕੇ ਫਿਰ ਆਪਾਂ ਬਲੌਗ ਦੁਆਰਾ ਕੰਟੀਨਿਊ ਕਰਿਆ ਤੁਸੀਂ ਦੇਖ ਲਿਆ ਹੋ ਅੱਜ ਅਸੀਂ ਕਿੰਨੀ ਮਸਤੀ ਕੀਤੀ ਆ ਰੱਖੜੀ ਵਾਲੇ ਦਿਨ ਅਤੇ ਆਈ ਹੋਪ ਵੀ ਤੁਸੀਂ ਵੀ ਇੰਜੋਏ ਕੀਤਾ ਹੋ ਸਾਡੇ ਨਾਲ ਅਤੇ ਕਿਵੇਂ ਦੀ ਲੱਗੀ ਤੁਹਾਨੂੰ ਸਾਡੀ ਰੱਖੜੀਆਂ ਦਾ ਜਿਹੜਾ ਇਹ ਬਲੌਗ ਸੀਗਾ ਫੈਮਲੀ ਦੇ ਨਾਲ ਅਤੇ ਬਾਕੀ ਬਸ ਹੈ ਨਾ ਮੈਂ ਲੰਚ ਵਗੈਰਾ ਬਣਾਉਣ ਲੱਗ ਗਈ ਸੀਗੀ ਸੋ ਇਹਨਾਂ ਨੇ ਜਿਹੜੀ ਇਹ ਕਲਿੱਪ ਲੈ ਲਈ ਸੀ ਇਦੂ ਪਹਿਲਾਂ ਵਾਲੀ ਕਿਉਂਕਿ ਮੈਨੂੰ ਇੱਦਾਂ ਲੱਗਦਾ ਸੀ ਯਾਰ ਮੇਰਾ ਬਲੌਗ ਨਾ ਰਹਿ ਜਾਵੇ ਕੱਲ੍ਹ ਸਾਡੀ ਮਤਲਬ ਇਹ ਸੀਗੀ ਪਲੈਨਿੰਗ ਕਹਿੰਦੇ ਪ੍ਰਭ ਆਪਾਂ ਨਾ ਸਵੇਰੇ ਹੀ ਚੱਲਾਂਗੇ ਤੜਕਿਓ ਹੀ ਚੱਲਾਂਗੇ ਆਹ ਦੇਖ ਲਓ ਹੁਣ ਤੜਕਾ ਹੁੰਦਾ 4-5 ਵਜੇ ਅਤੇ ਬਾਕੀ ਮੇਰੇ ਮਾਮਾ ਜੀ ਦੇ ਬੇਟੇ ਦਾ ਫੋਨ ਆਇਆ ਸੀ ਉਦਰਾਈ ਨੇ ਦਰਾਹੇ ਨੇ ਮੇਰੇ ਨਾਨਕੇ ਸੋ ਉਹ ਕਹਿੰਦੇ ਸੀ ਵੀ ਅਸੀਂ ਤੁਹਾਡੇ ਕੋਲ ਆਵਾਂਗੇ ਦੇਖਦੇ ਹਾਂ ਹੁਣ ਜੇ ਉਹ ਆਉਣਗੇ ਨਾਲ ਤੁਹਾਨੂੰ ਉਹਨਾਂ ਨਾਲ ਮਿਲਾਵਾਂਗੇ ਅਤੇ ਅੱਜ ਆਪਾਂ ਨਵੇਂ ਨਵੇਂ ਪਰਸਨ ਸੀਗੇ ਫੈਮਲੀ ਦੇ ਇੰਟਰੋਡਿਊਸ ਕਰੇ ਬਲੌਗ ਦੇ ਵਿੱਚ ਦੱਸਿਓ ਤੁਹਾਨੂੰ ਕਿੱਦਾਂ ਲੱਗੇ
फाइनली इदू पहला वाली क्लिप च तुसीं देखिया ओ हाँ देखिया होगा मेरे मामा जी का बेटा आया सी सो असीं बहुत लेट हो गए सी गल्लां गुल्लां मारदे सो फाइनली टाइम हो गया है 8:48 सो टाइम हो गया 7:48 हुण असीं चले आ जनौद गुरुद्वारा साहब मत्था टेकण ते अपना डब्बा वा आपां सब तो लेट हुंदे आ बाबा जी भी कहिंदे होणगे कुड़िए तूं बहुत लेट हुंदी आ दे ता ही तो लेट खुशियां मिलदियां ने अपन 7:49 हो गए 7:49 सतनाम मेरा मुझ में कुछ नहीं लो जी हुण असीं चलिया घर नू देखो चन्न किन्ना सोहना लगदा इधर बाबा जी आ वाहिगुरु सतनाम चन्न किन्ना सोहना लगदा ना गोल आ पूरा असीं चलने आ फाइनली घरे ते टाइम 8:30 हो गए प्रशादा आपां छकते आ लो जी ਅਸੀਂ ਗੁਰਦੁਆਰੇ ਵਾਂਗੇ ਘਰੇ ਹਾਂਜੀ ਤੇ ਘਰੇ ਆ ਕੇ ਅੱਜ ਇਹਨੂੰ ਮਿਲੇ ਨੇ ਗਿਫਟ ਦੋ ਤਿੰਨ ਇੱਕ ਮੈਨੂੰ ਆ ਗਿਫਟ ਮਿਲਿਆ ਇਹ ਹੈਗਾ ਦੱਸਿਓ ਕੀ ਆ ਵੈਸੇ ਗੈਸ ਕਰਿਓ ਤੇ ਇਹਦੇ ਵਿੱਚ ਕੀ ਹੋ ਸਕਦਾ ਵੈਸੇ ਪਤਾ ਲੱਗ ਜੂਗਾ ਤੂੰ ਖੜਕਦਾ ਸੁਣਦਾ ਹੋਊਗਾ ਤੇ ਗੈਸ ਕਰਿਓ ਇਹ ਕੀ ਹੋ ਸਕਦਾ ਡੱਬੇ 'ਚ ਵੈਸੇ ਕੀ ਹੁੰਦਾ ਉਹੀ ਆ ਇਹ ਤੇ ਮੈਨੂੰ ਗਿਫਟ ਮਿਲਿਆ ਇਹ ਸਾਡੇ ਭਾਜੀ ਦੇ ਰਿਲੇਟਲੀ ਉਹ ਆਏ ਹੋਏ ਨੇ ਸੋ ਉਹਨਾਂ ਨੇ ਸਾਨੂੰ ਮੈਨੂੰ ਜਿਹੜੇ ਗਿਫਟ ਕੀਤਾ ਇਹਨਾਂ ਨੂੰ ਤਾਂ ਕੁਛ ਹੋਰ ਮਿਲਿਆ ਮੈਨੂੰ ਮਿਲੀ ਆ ਵਾਚ ਵਾਚ ਮਿਲੀ ਆ ਨੀਚੇ ਤੇ ਇੱਕ ਮੈਨੂੰ ਆਹਲਾ ਬ੍ਰੈਸਲੇਟ ਮਿਲਿਆ ਬ੍ਰੈਸਲੇਟ ਅਤੇ ਬਹੁਤ ਸੋਹਣਾ ਹੈ ਵੀ ਇਟਾਲੀਅਨ ਬ੍ਰੈਸਲੇਟ ਆ ਐਵੇਂ ਨਹੀਂ ਅਸੀਂ ਪਾਉਂਦੇ ਚੀਜ਼ਾਂ ਚੀਜ਼ਾਂ ਇਟਲੀ ਇਟਲੀਆਂ ਨਹੀਂ ਪਾਉਂਦੇ ਹਾਂ ਚਟਕਦਾਰ ਕਲਰ ਹੈ ਇਹ ਗਿਫਟ ਮਿਲਾ ਹੈ ਅੱਜ ਮੈਨੂੰ ਤਿੰਨ ਗਿਫਟ ਮਿਲਿਆ ਤੁਹਾਨੂੰ ਕਿੱਥੇ ਤੁਹਾਡੀ ਘੜੀ ਮੇਰੀ ਨੀਚੇ ਪਈ ਹੈ ਯਾਰ ਰਹੂਗੀ ਤੇ ਚਲੋ ਹੁਣ ਆਪਾਂ ਇੱਥੇ ਬਲੌਗ ਦਾ ਐਂਡ ਕਰਦੇ ਹਾਂ ਜੇ ਤੁਹਾਨੂੰ ਬਲੌਗ ਵਧੀਆ ਲੱਗਿਆ ਲਾਈਕ ਸ਼ੇਅਰ ਕਮੈਂਟ ਐਂਡ ਸਬਸਕ੍ਰਾਈਬ ਆਰ ਚੈਨਲ ਤੇ ਤੁਹਾਨੂੰ ਹੋਰ ਵੀ ਘੈਂਟ ਘੈਂਟ ਕੰਟੈਂਟ ਔਨ ਦਾ ਵੇ ਆਪਾਂ ਦਿਖਾਵਾਂਗੇ ਤੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਬਹੁਤ ਬਹੁਤ ਧੰਨਵਾਦ ਤੁਸੀਂ ਇੰਨਾ ਪਿਆਰ ਦੇ ਰਹੇ ਹੋ 400 ਤੋਂ ਵੱਧ ਕੇ ਸਬਸਕ੍ਰਾਈਬਰ ਵੱਧ ਰਹੇ ਨੇ ਥੈਂਕ ਯੂ ਸੋ ਮਚ ਯੂਅਰ ਲਵ Thank you.